हेलो एंड वेलकम है की हाल चाल है। स्वागत है ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਣੇ ਨਾਲ ਗੋਪੀ ਫਰੰਦੀਪੁਰੀਆ तो आया नहीं घुग्गी मेरा मोटरसाइकिल लेकिन नहीं चलना दी आप दुकान ते आ एक्शन एक्शन धर्मशाला बल्लिए आ गया घुग्गी गई। चलो मित्रों आप पहुंचते दुकान ते जाके बंद हो गई एक आ घर मित्रों पर रात रेडी लेबिलेशन करके आप धरना ओके करके बाकी आए सी पे ने सारे ते आ जिन्ने आ पे ने सारे तैयार कर करके धरने क्यों लेबिलेशन कर करके जिन्ने पे सारे तैयार करके इस सीजन च बेचने ये जिन्ने पे आ पे लेबिलेशन बैग लवे लाल जिले विचाले सारे तैयार करके धरने लेके रखे चेक कर लेते रिमोट भी लाता सारा कुछ करता बस हूँ लेबिलेशन करके तेरा आउटडोर आ पाया ये तैयार करके बस लेबिलेशन करके सैट बना के धर देना परले पासे। लो जी मित्रों फतेह सिंह लगन लग रहा तारा कसन चेक करना है दोबारों आउटडोर नाल कोड दिखाया गया थी ये की दिखाया जी E6 की कोड दिखा के कहना घेरा चेक करना ये चक लिया मेरा घुग्गी ब्रो मशीन कर ले फिट आ दूजे ऑर्डर नाल चेक कर ला करी अंदर चेक लग रहा करने भी सुखी घुग्गी जी स्टोर करी हुई है ਕੱਢ ਕੇ ਦੇਖੋ ਐਲਗੀ ਨਾਲ ਨਹੀਂ ਸਣੀ ਐਲਗੀ ਕਿੱਥੇ ਹੈ ਇੱਧਰ ਦੇਖੋ ਲੀਕ ਤਾਂ ਨਹੀਂ ਹੈ ਕਿਤੋਂ ਹੈ ਕਨੈਕਟਰ ਦੇਖੀ ਸਰ ਨਾ ਓਕੇ ਸੱਚੀ ਵੇ ਦੇਖ ਲੈ ਆ ਵੀ ਰੈਡੀ ਕਰਨੀ ਉਹ ਵੀ ਬੈਕ ਉਹ ਐਂ ਵੀ ਕੱਢ ਲਈ ਸਣੀ ਠੀਕ ਆ ਅਰੇਂਜ ਤਾਂ ਹੋਰੀ ਪਿਆ ਉੱਤੇ ਫ੍ਰਿਜ ਦੇ ਆਦੀ ਦੇਖੀ ਬਸ ਕਰਨਾ ਨਹੀਂ ਕੋਈ ਐਲੀਆਂ ਕਿੱਥੇ ਪੈ ਗਿਆ ਬਾਈ ਹੈ ਬਾਈ ਲੈ ਬਾਈ ਐਲ ਕੀ ਭੈਣ ਦੀ ਖਮੀ 4 ਨੰਬਰ ਲਿਆਂਦਾ ਓਏ ਇਹਦੇ ਨਾਲ ਖੋਲੀ ਦੀ ਮੈਂ ਪਹਿਲਾਂ ਲੈ ਫੜਾ ਤਾਰਾ ਲਾਉਣ ਦੀ ਕੀ ਲੱਗੀ ਆ ਲੀਕ ਹੁਣ ਦੇਖੋ ਦੇ ਜੱਬਲ ਪੁੱਤ ਉਹੀ ਲਾਈ ਨਾਲੇ ਹੈਗੀ ਬੜਾ ਕਰ ਲੈ ਮੂੰਹ ਮੇਰੇ ਹੈਗੀ ਆ ਕੰਨ ਮੇਰੇ ਚੱਲ ਰਿਹਾ ਕਿ 100 ਦੇ ਚੱਲ ਰਿਹਾ ਮੈਂ ਫਿਰ ਤੇ ਮੋਨਿਕੀਆ ਇਹ ਸਾਡੇ ਸੁੱਕੇ ਪ੍ਰਧਾਨ ਜੀ ਤੁਸੀਂ ਚੱਲ ਰਿਹਾ ਚੈੱਕ ਕਰਦੇ ਆ ਕੀ ਜਗਦਾ ਭਾਈ ਕੀ ਕਰਾਉਂਦਾ ਵਾਲਾ ਇੱਕ ਤਾਂ ਵਿੱਚ ਸਾਨੂੰ ਨਾ ਰਹਿ ਗਿਆ ਹੋਰ ਮਿੱਤਰੋ ਕਰਤੇ 1 2 3 4 ਕਰਤੇ ਸਾਰੇ ਦਿਨ ਚ ਕਾ ਬਈ ਕੋਕੀ ਉਹ ਬੁਲਾ ਲਿਆ ਬੁਲਾਓ ਸਨੀ ਆ ਗਈ ਸੁੱਕੀ ਆ ਗਈ ਪਿੱਛੇ ਲਾ ਦਾਂਗੇ ਆਪਾਂ ਹਨਾ ਵਾਹ 14 ਸਾਰੀ ਲੁਕੋ ਲੈਣਗੇ ਹਨਾ ਹੋ ਜਾਣਗੇ ਤਾਂ ਇਹਨੂੰ ਅੱਗੇ ਕਰ ਦਾਂਗੇ ਆਪਾਂ ਮਤਲਬ ਉਹ ਵੀ ਲਿਆ ਕੇ ਉਰੀ ਲਾਉਣੇ ਆਏ ਸੀ ਨਹੀਂ ਸੀ ਇੱਕ ਥੱਲੇ ਆਈ ਬਾਲਾ ਥੱਲੇ ਦਾ ਟੁੱਟ ਰਿਹਾ ਪਟ ਰਿਹਾ ਸਨੀ ਵੇ ਧਰ ਦੇ ਸਨੀ ਮੈਂ ਤਾਂ ਪਹਿਲਾਂ ਪੇਜ ਲਾ ਦਾਂ ਐ ਨਹੀਂ ਪਾਉਂਦਾ ਲੈ ਹੁਣ ਪੇਚ ਲਾਉ ਮੁੰਡਾ ਹਾਂਜੀ ਆ ਜਾ ਇੱਕ ਆਉਂ ਦੋ ਗੱਡੀ ਇੱਕ ਟੈਂਸ਼ਨ ਦਾ ਕਿਹੜਾ ਜੀ ਚੱਲ ਸੁਣੇਗਾ ਉਹ ਮੰਗਰ ਪਿਆ ਆ ਕਰਦਾ ਟਾਈਪ ਇਹਦੀ ਪੀਸੀਬੀ ਗੱਡੀ ਹੋਈ ਆ ਡੱਬੇ ਦੀ ਸਿੰਘ
ਲੋ ਮਿੱਤਰੋ ਇੱਕ ਹੋਰ ਕੱਢ ਲਿਆ ਅੱਜ ਛੇਵਾਂ ਏਸੀ ਤਿਆਰ ਕਰਤਾ ਸੈਮਸੰਗ गैलेक्सी का है गैलेक्सी टूटी ढिली होगी है लो रेंच दे रेंच ले भाई ओके एक मिनट रुक जाओ चेक कर ला देख लीजिए कुंदन भाई पेच दी भी एक इसका दी एक मिनट ਇੱਕ ਫਤਿਹ ਨੂੰ ਦੇਤਾ ਆਊਟਡੋਰ ਧੋਣ ਨੂੰ ਸਰਵਿਸ ਕਰਨ ਉਹ ਤੇ ਰੈਡੀ ਲੱਗ ਰਿਹਾ ਕਰਨ ਮੂੰਹ ਕੀਆ ਉਧਰ ਬਾਈ ਲੱਗ ਰਿਹਾ टेप दी होगी ਮਿੱਤਰੋ ਕਰਤੇ ਸਾਰੇ ਆ ਭਾਈ ਨੇ ਅੱਜ ਪਤਾ ਕਿਹੜੇ ਇੱਕ ਤਾਂ ਆ ਪਿਆ ਕਾ ਕਰਿਆ ਕਹਾ ਆ ਤੰਨੇ ਅੱਜ ਕਰੀ ਨਹੀਂ ਪੰਜ ਸੀ ਕੀ ਹੈ ਪੰਜ ਹੀ ਕਰੇ ਨੇ ਅੱਜ ਤਾਂ ਬਾਕੀ ਕਾਲੂ ਬਾਕੀ ਆ ਰਹੇ ਮਿੱਤਰੋ ਹੈਗੇ 1 2 3 4 5 6 7 8 9 10 11 12 13 14 है 14 ਇਹ ਤੇ 14 15 16 17 18 19 20 21 22 ਤੇ 23 ਉਹ 24 25 ਏਸੀ ਪਏ ਨੇ ਮਿੱਤਰੋ 25 ਏਸੀ ਆ 26ਵਾਂ ਪਿਆ ਉਹ 27ਵਾਂ ਆ 28ਵਾਂ ਮਨ ਘੱਟੋ ਘੱਟ 30 ਏਸੀ ਪਏ ਆ ਕੱਲ ਜੇ ਪਰਸੋਂ ਤੱਕ ਕਰ ਦਾਂਗੇ ਆਪਾਂ ਡਨ ਚੰਗਾ ਮਿੱਤਰੋ ਟਾਟਾ ਬਾਏ ਬਾਏ ਸੀ ਯੂ ਮਿਲਦੇ ਕੱਲ ਨੂੰ ਬਲੌਗ ਦੇ ਵਿੱਚ ਟਾਟਾ